العصر حجت دوران کائنات دے امن دی ضمانت تمام احباب باہر میں بادشاہ دے جلد ظہور دی خاطر ایک صلوات پڑھاں اعوذ باللہ من الشیطان الرجیم بسم اللہ باللہ العلی العظیم الحمدللہ الذی نور قلوبنا بمصائب الحسین صلوات میڈا لحظے دا مہمان بھرا آکھیا بھائیں مہینے دا نہیں سالان دا نہیں دن دا نہیں آلیا پیا دنے میڈا لحظے دا مہمان بھرا دیکھے میں لنگ آوی شبیرے جیڑا زخم لگئی پریشانی وچ رات پونج گھنے تمشیر آلیا پید نے جیڑے زخمی بدن وچ ٹوٹ گئے نی چھکوا گھن بھین تو تیرے بیا تحت الہناک ولامن دے کل ہو سیا بھین انہ للہ و انہ الیہ راجعون قیامت دن چل پیا تیری رات گزاری نہیں جاگ کے گزاری نہیں یہ رات کوئی دھی بطول دی نو بطول دی ستی نہیں ساری رات آلیا ایک ایک بھیرا دی منت کر دی رہی رل کے سارے ہک خیمے چبو میں اکھ پٹھا تو ڈمو ویکھ لوا کل لدی چڑھنا ہے تو ساں گھوڑے تو لانا ہے میں شام ٹھوڑنا ہے دھروئیاں دین دی رہی رات دم پئی اذان علی اکبر دی سنی اس نے یقیناً قربانیاں دا سلسلہ کربلا دے جنگلی شروع ہو چکا کربلا دے شہدہ چون پہلا شہید علی بن الحر ایڈا وڈا مقدران دا سکندر جتنا دیر نہ لائے اتنا جلدی جنت کا اے دن اور بنندہ دن اے دن اپنیاں غلطیاں کتائیاں بخشوار صبح دویل ہے پتر نواد ہے میرے ہاتھ بن میری اکھتے پٹی بن چار سال دی دی دیئے دی بیٹا تو میرے نال ٹور بچیا دی میں کیوں نال لے وینا دی بیٹا غلطیاں وڈیاں ہوتے دھییاں میرے لے گستاخی وڈیاں ہو گئی
ਅਗਰ ਮੈਂ ਹੁਸੈਨ ਦੇ ਘੋੜੇ ਦੇ ਜੰਬੂ ਚ ਹੱਥ ਨਾ ਪਾਉਂਦਾ ਸ਼ਬੀਰ ਤੇ ਆਖੀ ਮੈਂ ਹਿੰਦੁਸਤਾਨ ਪਰਵਾਨ ਮੈਨੂੰ ਨਹੀਂ ਪਤਾ ਇਹਨਾਂ ਕੁੱਤਿਆਂ ਦਾ ਪ੍ਰੋਗਰਾਮ ਹੈ ਇਹਨਾਂ ਰਸੂਲ ਦਾ ਪੁੱਤਰ ਮਾਰਨਾ ਮੇਰੇ ਨਾਲ ਟੁਰ ਬੱਚੀ ਆਦੀ ਬਾਬਾ ਤੂੰ ਆਪ ਦੇਰ ਪਿਆ ਕਰਨਾ ਗਰੀਬ ਦੀਆਂ ਬਹਿਣਾ ਤਿੰਨ ਬਿਰਾ ਪਈਆਂ ਸਨ ਤਿੰਨ ਕਿਸ ਤਰ੍ਹਾਂ ਪਤਾ ਹੈ ਬਾਬਾ ਜਿਹੜੀ ਰਾਹ ਤੇ ਤੁਸੀਂ ਐਲਾਨ ਕੀਤੇ ਨਾ ਜਰਨੈਲਾਂ ਦੀਆਂ ਬੀਵੀਆਂ ਸੈਰ ਕਰੋ ਦਰਿਆ ਦੇ ਕਿਨਾਰੇ ਤੇ ਬਾਬਾ ਅਸੀਂ ਨਿਕਲੀਆਂ ਮੇਰੀ ਸਿੰਘੀਆਂ ਸਹੇਲੀਆਂ ਨਾਲ ਆ ਬਾਬਾ ਟੁਰਦੇ ਟੁਰਦੇ ਅਸੀਂ ਗਰੀਬਾਂ ਦੇ ਖੇਮੇ ਕੋਲ ਜਾ ਕੇ ਪਤਾ ਲੱਗਿਆ ਤੇ ਦੁਸ਼ਮਣ ਦੇ ਖੇਮੇ ਬਾਬਾ ਜਲਦੀ ਦੇ ਨਾਲ ਮੈਂ ਮੁੜਨ ਲੱਗੀਆਂ ਉਹਨਾਂ ਖੇਮੇ 'ਚ ਮੇਰੇ ਹਾਣ ਦੀ ਇੱਕ ਬੱਚੀ ਬਾਹਰ ਨਿਕਲੀ ਮੇਰਾ ਹੱਥ ਪਕੜ ਕੇ ਆਦੀਏ ਜੇ ਮਾਮੇ ਹੁਰ ਦੀ ਧੀ ਆ ਗਈ ਹੈ ਤੇ ਬਸ ਵਾਪਸ ਨਾ ਜਾ ਬਾਬਾ ਬੱਚੀ ਮੇਰੇ ਨਾਲ ਲਾ ਕੇ ਖੇਮੇ ਗਈ ਅੱਗੇ ਉਹਨਾਂ ਦੀ ਸਰਦਾਰ ਆਲੀਆ ਖਲੋਤਿਆਂ ਉਹਨਾਂ ਦੇ ਚਿਹਰੇ ਦਾ ਰੋਬ ਔਰ ਦਬਦਬਾ ਇਤਨਾ ਹਾਈ ਮੈਂ ਉਹਨਾਂ ਨੂੰ ਵੇਖ ਕੇ ਮਿੱਟੀਆਂ ਤੇ ਬਾਣ ਲੱਗੀਆਂ ਹੁਸੈਨ ਦੀ ਭੈਣ ਮੈਨੂੰ ਚਾਹ ਕੇ ਝੋਲੀ 'ਚ ਬਿਠਾਇਆ ਤੇ ਬਾਬਾ ਮੇਰਾ ਮੂੰਹ ਚੁੰਮ ਚੁੰਮ ਕੇ ਆਦੀ ਤੂੰ ਜਰਨੈਲ ਦੀ ਧੀ ਹੈ ਤੂੰ ਤੇ ਮਿੱਟੀਆਂ ਤੇ ਨਾ ਬੋ ਅਸਾਂ ਗਰੀਬ ਦੀਆਂ ਭੈਣਾਂ ਬਾਬਾ ਉਹਨਾਂ ਕੋਈ ਇਸ਼ਾਰਾ ਕੀਤਾ ਸਾਰੀਆਂ ਪਰਦੇਦਾਰ ਖੇਮੇ 'ਚੋਂ ਨਿਕਲ ਗਈਆਂ ਬਾਬਾ ਜਦੋਂ ਵਾਪਸ ਆਈਆਂ ਨੇ ਕਿਸੇ ਦਾ ਹੱਥ ਖਾਲੀ ਨਾ ਆਈ ਕੋਈ ਜ਼ੇਵਰ ਲੈ ਕੇ ਆਈ ਕੋਈ ਦੁਰ ਲੈ ਕੇ ਆਈ ਕੋਈ ਚਾਦਰਾਂ ਲੈ ਕੇ ਆਈ ਤੇ ਮੇਰਾ ਮੂੰਹ ਚੁੰਮ ਕੇ ਆਲੀ ਆਦੀ ਆਈ ਅਰਮਾਨ ਹੈ ਕਦੀ ਮਦੀਨੇ ਆਵੇ ਹਾਂ ਤੇਰੇ ਆਵਣ ਦਾ ਮਨ ਆਈ ਉਦਣ ਜਦਣ ਜ਼ੈਨਬ ਜੰਗਲਾਂ 'ਚ ਉੱਜੜ ਗਈ ਬਾਬਾ ਮੇਰੇ ਹਾਣ ਦੀ ਉਹ ਬੱਚੀ ਮੈਂ ਨਾਲ ਲੈ ਕੇ ਦੀ ਆ ਮੈਂ ਤੈਨੂੰ ਤੁਰ ਫਿਰਾ ਵਿਖਾਵਾਂ ਖੇਮੇ 'ਚ ਗੁਜ਼ਰਦੇ ਗੁਜ਼ਰਦੇ ਹੀ ਖੇਮੇ 'ਚ ਮੈਂ ਡਿੱਠੇ ਕੜੀਅਲ ਜਵਾਨ ਨੇ ਬਿਸਤਰ ਤੇ ਲੇਟੇ ਹੋਏ ਸੱਜੇ ਪਾਸਾ ਪਰਦਾ ਤਿਆਦਾ ਹਾਏ ਸ਼ਾਮ ਖੱਬੇ ਪਾਸਾ ਪਰਦਾ ਤਿਆਦਾ ਹਾਏ ਸ਼ਾਮ ਮੈਂ ਪੁੱਛਿਆ ਇਹਨੂੰ ਕੋਈ ਸ਼ਾਮ ਦਾ ਮਰਜ਼ੇ ਆਦੀ ਨਹੀਂ ਹਾਈ ਠੀਕ ਜਦਨ ਦਾ ਬਾਬੇ ਆਖਿਆ ਨਾ ਤੂੰ ਇੱਥ ਨਹੀਂ ਤੂੰ ਸ਼ਾਮ ਲੜਨਾ ਸ਼ਾਮ ਦਾ ਰੁੱਖ ਆ ਗਿਆ ਆਦੀ ਅੱਗੇ ਤੁਰੀਆਂ ਬਾਬਾ ਸੁਣਿਆ ਨਬੀਆਂ ਦੇ ਕਿੱਸੇ ਮੈਂ ਸੁਣੇ ਕੋਈ ਯੂਸਫ ਨਬੀ ਸੋਹਣਾ ਹੈ ਨਹੀਂ ਆ ਬਾਬਾ ਲੱਖ ਯੂਸਫ ਇਕੱਠਾ ਵੇ ਹੁਸੈਨ ਦਾ ਅਕਬਰ ਨਹੀਂ ਬਣਿਆ ਬਾਬਾ ਐਡਾ ਸੋਹਣਾ ਹੁਸੈਨ ਦਾ ਪੁੱਤਰ ਬਾਬਾ ਮੈਨੂੰ ਵੇਖਦੀ ਵੇਖਦੀ ਉੱਥੇ ਖਲੋ ਗਈਆਂ ਜਿਵੇਂ ਬੰਦਾ ਸਖਤੇ 'ਚ ਆਉਂਦਾ ਉਹ ਮਾਸੂਮਾ ਮੇਰਾ ਦਾਮਨ ਪਕੜ ਕੇ ਦੀ ਹੈ ਇਹ ਵੀ ਮੇਰੇ ਭਰਾ ਲੇਕਿਨ ਇਸ ਇਹਦੀ ਹਿੱਸੇ ਦੀ ਭੈਣ ਮਦੀਨੇ ਰਹਿ ਗਈ ਇਹਦਾ ਨਾਂ ਅਲੀ ਅਕਬਰ ਹੈ ਆ ਮੈਂ ਤੈਨੂੰ ਆਪਣੇ ਹਿੱਸੇ ਦਾ ਵੀਰ ਵਿਖਾਵਾਂ ਬਾਬਾ ਮੌਤ ਮੇਰੇ ਵਸ 'ਚ ਹੁੰਦੀ ਮੈਂ ਮਰ ਜਾਂਦਾ ਜਾ ਬਾਬਾ ਤੇਰੀਆਂ ਸੁੱਤੀਆਂ ਫੌਜਾਂ ਸੌਂ ਜਾ ਬਾਬਾ ਕਿਉਂ ਨਾ ਗਰੀਬਾਂ 'ਤੇ ਜ਼ੁਲਮ ਕਰਨਾ ਕਿਵੇਂ ਪਰ ਮੈਂ ਬਾਬਾ ਮੇਰਾ ਹੱਥ ਪਕੜ ਕੇ ਇਹ ਖੇਮੇ 'ਚ ਲੈ ਗਈਏ ਪੰਘੂੜੇ 'ਚ ਨਿੱਕਾ ਜਿਹਾ ਬੱਚਾ ਪਿਆ ਉਹਦੇ ਮੂੰਹ ਤੂੰ ਕੱਪੜਾ ਸਕੀਨਾ ਲਾ ਕੇ ਦੀ ਉੱਠ ਨਾ ਮੰਗ ਪਾਣੀ ਦਰਿਆਵਾਂ ਦੇ ਮਾਲਕ ਦੀ ਧੀ ਆ ਗਈ ਬਾਬਾ ਉਸ ਬੱਚੇ ਦੀ ਹਾਲਤ ਨਹੀਂ ਵੇਖ ਬਾਬਾ ਉਹਦੀਆਂ ਭੈਣਾਂ ਤਿੰਨ ਬੇਰਾ ਪਈਆਂ ਦੀਆਂ ਧੀ ਨੂੰ ਨਾਲ ਲਿਆ ਅਲੀ ਪੁੱਤਰ ਦਾ ਨਾਂ ਹੈ ਪੁੱਤਰ ਨੂੰ ਨਾਲ ਲਿਆ ਇਸੇ ਦੀ ਸੁਬੋ ਨੂੰ ਖਯਾਮੇ ਸਾਦਾਤ ਦੇ ਕਰੀਬ ਪਹੁੰਚਿਆ ਅੱਬਾਸ ਨੰਗੀ ਤਲਵਾਰ ਲੈ ਕੇ ਦੌੜੇ ਨੇ ਅਕਬਰ ਹੋਸ਼ਿਆਰ ਹੋਰ ਆ ਰਿਹਾ ਸ਼ਬੀਰ ਫਰਮੈਂਦੇ ਨੇ ਉਹ ਨਹੀਂ ਰਿਹਾ ਮੈਂ ਤਕਦੀਰਾਂ ਬਦਲ ਚੁੱਕਾ ਜਾਓ ਇਸਤਕਬਾਲ ਕਰਕੇ ਲਾਇਆ ਹੋਰ ਆਪਣੇ ਅੰਦਰ ਮਰ ਗਿਆ ਬਦਲੋ ਮੈਂ ਕਰਬਲਾ ਸਾਹਮਣੇ ਆਏ ਨਾ ਤੇ ਪੁੱਤਰ ਦੱਸਿਆ ਬਾਬਾ ਬਾਦਸ਼ਾਹ ਸਾਹਮਣੇ ਆ ਗਏ ਨਹੀਂ ਅੱਖਾਂ ਤੇ ਪੱਟੀ ਬੰਦੀ ਆਈ ਕੋਸ਼ਿਸ਼ ਕੀਤੀ ਇਸ ਮੈਂ ਮਜ਼ਲੂਮ ਦੇ ਪੈਰਾਂ 'ਚ ਗਿਰ ਜਾਵਾਂ ਡਾਂਦੇ ਹੋਰ ਨੂੰ ਸ਼ਬੀਰ ਬਾਜ਼ੂਆਂ ਤੋਂ ਪਕੜਿਆ ਧੋਖਾ ਲਿਆ ਹਾਨ ਨਾਲ ਲਾ ਕੇ ਤੇ ਮੱਥਾ ਚੁਮਕਿਆ ਦਿਨ ਝੱਲਿਆ ਆਪ ਦੇਰ ਨਾਲ ਆਇਆ ਮੈਂ ਤੇ ਕਦਮ ਦਾ ਤੇਰਾ ਰਾਹ ਮੈਂ ਸਦਕੇ ਹਾਂ ਕਰੀਮ ਬੜਾ ਹੈ ਲਜਪਾਲ ਬੜਾ ਇਹਨਾਂ ਦੇ ਦਰਵਾਜ਼ੇ 'ਤੇ ਕੋਈ ਨੀਅਤ ਚੰਗੀ ਲੈ ਕੇ ਆ ਜਾ ਪਰ ਮੈਨੂੰ ਅੱਖਾਂ 'ਤੇ ਪੱਟੀ ਕਿਉਂ ਬੰਨੀ ਆ ਮੌਲਾ ਮੈਂ ਤੁਹਾਡਾ ਸਾਹਮਣਾ ਨਹੀਂ ਕਰ ਸਕਦਾ ਪਰ ਮੈਨੂੰ ਝੱਲਿਆ ਪੱਟੀ ਖੋਲ ਤੂੰ ਖੇਮੇ ਤੁਰੇ ਤੇ ਮੈਂ ਹੁਸੈਨ ਮਾਫ਼ ਕਰ ਦਿੱਤਾ ਆਪਣੇ ਅੰਦਰ ਹੀ ਬਾਬਾ ਜੀ ਹੋਰ ਮਰ ਗਿਆ ਆਪਣੇ ਅੰਦਰ ਹੀ ਮਰ ਗਿਆ ਮੌਲਾ ਮਾਫ਼ੀ ਮੰਗਣ ਆਇਆ ਫਰਮਾਇਆ ਆਖੇ ਨਾ ਬਾਰ ਬਾਰ ਦੁਹਰਾ ਨਹੀਂ ਸ਼ਰਮਿੰਦਾ ਨਹੀਂ ਹੋਈਦਾ ਸਾਡੇ ਬੂਹੇ 'ਤੇ ਆ ਕੇ ਮਾਫ਼ ਕਰ ਦਿੱਤਾ ਅਦੇ ਮੌਲਾ ਮਾਫ਼ ਕੀਤਾ ਨੇ ਫਿਰ ਮੈਂ ਮਾਫ਼ ਕੀਤਾ ਅਦੇ ਮੌਲਾ ਫਿਰ ਮੈਨੂੰ ਇਤਮਿਨਾਨ ਕਲਬ ਨਹੀਂ ਆ ਰਿਹਾ
मेरे दिल में सुकून नहीं, मैंने नहीं लगता मेरी बड़ी गलती। तू सदीक है, तेरी जुबान में निकल के हरफ तकदीर बन दे। मौला तू आखरे माफ कीते, मेरे दिल दी तसल्ली नहीं हो रही। इमाम फरमाते हैं तसल्ली किवें हुंदी याद है, तसल्ली इंज हुंदी है जदन मैं तुहाडे घोड़े दी आवाज़ अज हद पाया ते तुसीं आखे मैं हिंदुस्तान टुर जाना। मौला मेरे को गलती होगी, मैं तकरार की, मेरे कूफे लै जाना है। मौला एक बीबी रुनी आई महमद, पुत्र रसूल दा मुंह छोटे गल वड्डी है, दस सकदा है ओ रोण वाली मस्तूर कौन है। उदे वैन हाले मैं सौण नहीं दें दे। इमाम फरमाते हैं हे या उख्ती ज़ैनब, मेरी बहन ज़ैनब आई और पैरों से हथ ला के दे, जे माफ़ी देनी आ तो इतमान दे। इतमान किसे कनीज नू भेज, रसूल जादी दे पैरों से हथ ला, मेरी तरफ माफ़ी मंगे। किसे कनीज दे हथी सुनिया टोरे दी मोहम्मद जा और मैं माफ़ किया। अज दे दिन दी जिक्र दी कसम, ढोका लिया जे होर गल्ला पिया करदा ही परदे पिछ आवाज आई है होर भेरा ज़ैनब दा सलाम। बहना दे बुआ ते आके माफिया नहीं मंगी दिया, मैं बतूल दी दी मैं सदको पवा। फरमाते हैं चल होर हुण मुतमईन है, जा जन्नत चला जा। ए तलवार ले ओ मैदान जा, मेरा नाना हौज़े कौसर ते तेरा इंतजार है। अंत हुर्रुन फिद दुनिया वल आखिरा, तो दुनिया विच भी हुर्र है आजाद है, तो आखिरत विच भी आजाद है। अरे मौला हुण तेरे करीब आके पता चले जन्नत ते तेरे कदम मैं क्यों दूर रहा तेरे, मौला कोई ख्वाहिश नहीं जन्नत ही रह गई। मौला मैं दुख लैके करब महसूस करके ता मौत ते जाना चाहना। इमाम अदन किवें, अदर पहले मेरे पुत्र नु इजाजत दियो, मेरी मौत तो पहले मेरे पुत्र कतल होवे शहीद होवे। मौला मैं तड़प दिया वेखा, मौला मैं अंदर दुख महसूस करना चाहना, मैं तिन रवाया मौला मैं करम महसूस करना चाहना। अली फरमे, मौला फरमे ठीक है अली तैयारी कर बेटा, इदा पुत्र जवान नहीं 18 साल दा ही। अली इब्न अल हुर शहदाए करबला जो पहला शहीद, नेक्स्ट टाइम अली इब्न अल हुर दी शहादत दा टाइम। फरमे ठीक है अली तैयारी कर। ये फिर घोड़े ते चढ़े, इस जंग की थी, इसनु भी बरछी लगी शहजादा अकबर की तरह। ये भी फिर झड़े घोड़े तो झण दी जाते, कस बाबा मैं लह पिया, मैं तिन करम दसवें हुसैन करीम कितने। जिसल आख्या मैं लह पिया आदरिक नहीं, बाबा मेरी मदद न आ, इधरों होर दौड़े उधर पुत्र बतुल्ला दौड़े। तारीफ साहबान मकातल लिख देने, हुसैन तो पहले होर करीब पहुंच गया पुत्र की लाश तक। बिला तशबी इंज पुत्र की लाश है, एथे हुर आया एथे हुसैन, हुसैन थोड़े दूर में हुर करीब आ गया। हुर कोशिश की थी मैं पुत्र दी लाश आवा, मैं जिक्र दी कसम मैं ढोका लिया, शबीर सज्जा हाथ बुलंद करके दे मेरी अम्मा दा वास्ते ही पुत्र नु हाथ ना लाई। उथे ही हुर रुक गया। मौला क्यों फरमा, मेरे नाने दी शरीयत मना कर दी है प्यो पुत्र दा जनाजा ना चाहे। ढोका लिया उसले छे छे गद लाश हुर दी उठ दी आई, जदन शबीर अकबर जाके तुरे ते रो रो क्या दई मैंने ते आदा है पुत्रा दिया लाश। मैं सदके हो, मैं सदके हो, पर मैंने नहीं और पुत्र दी लाश ना चाहिए। मैंने नाने दी शरीयत मना कर, मजलों में करबला खुद चाहिए अली इब्न अल हुर दी लाश। खुद चा के तुर पे और हैरान हो गया, इतना बड़ा करीम बतूल दा पुत्र को जा, मैं गुनागार दा पीछे पीछे होर अंगुष्ट पे दंदान, हैरान परेशान है जिम्मे काली कनाते ना खया में सादा दी हद दई होर समझे खेमे दे बाहर रखे मेरे पुत्र। बाबा जी फकीर दा जुमला है, किताब दा जुमला नहीं, जे किसे समझ आवे ते होर आदे मैंने पक हो गया मजलूम, इसे रखना कोई नहीं, इत खेमे दे अंदर चले जान गए पैरों च बह के। बादशाह बादशाह मेहरबानी कर दे, होर आके आखना ही मौला इसनों अंदर नहीं ले जाए। क्यों होर आदा मौला जी का कोई कोई सा है, मौला कदी कदी सा लेंदा अंदर बतूल दियां दियां ने।
ਮੱਤੇ ਦੀ ਅੱਖ ਖੁੱਲ ਜਾਏ ਤੇ ਕਿ ਸੈਯਦਾਦੀਆਂ ਦੇ ਚਿਹਰੇ ਤੇ ਨਿਗਾਹ ਪਵੇ। ਪੀਰ ਅਕਮਲ ਸ਼ਾਹ ਜੀ, ਮੈਨੂੰ ਜ਼ਿਕਰ ਦੀ ਕਸਮ, ਸੈਯਦ ਸੱਜੇ ਹੱਥ ਨਾਲ ਇਸ਼ਾਰਾ ਕਰਕੇ ਤਾਂ ਬਸ ਕਰੋ, ਹੁਣ ਤੇਰਾ ਨਹੀਂ ਰਿਹਾ, ਹੁਣ ਸਾਡਾ ਹੋ। ਇਹਦੀ ਲਾਸ਼ ਤੇ ਮੇਰੀ ਜ਼ੈਨਬ ਵਾਲ ਖੋਲੇ ਕੇ, ਇਹ ਲਾਸ਼ ਤੇ ਬਤੂਲ ਦੀਆਂ ਲਈਆਂ ਨੋਏ ਪੜਨਗੀਆਂ। ਫਿਰ ਜਿਹੜਾ ਜਾਣਦਾ ਹੀ ਆਦਾ ਯਾਦਰਿਕ ਨੀ, ਛੱਬੀ ਟੁਰ ਕੇ ਜਾਣਦਾ ਹੀ। ਤਕਰੀਬਨ ਹਰ ਲਾਸ਼ ਚਾਹੀ, ਤ੍ਰੈ ਲਾਸ਼ਾਂ ਦੇ ਬਾਰੇ ਨਹੀਂ ਚਾਹੀਆਂ, ਬਾਕੀ ਹਰ ਲਾਸ਼ ਚਾਹੀ। ਦੋ ਬਣਿਆਂ ਦੀਆਂ ਲਾਸ਼ਾਂ ਨੇ, ਔਨ ਮੁਹੰਮਦ ਦੀਆਂ, ਇੱਕ ਸਰਕਾਰੇ ਵਫਾ ਦੀ ਲਾਸ਼। ਦੋ ਬਣਿਆਂ ਦੀਆਂ ਲਾਸ਼ਾਂ ਮਜ਼ਲੂਮੇ ਕਰਬਲਾ ਟੁਰੇ ਹੈ ਨੇ, ਮੈਂ ਚਾਹਾਂ ਖੈਮੇ 'ਚ ਬਹਿਣ ਬੇਰਾ ਬੈਠੇ ਨੇ, ਜਦੋਂ ਉਹਨਾਂ ਮੁਹੰਮਦ ਦੀ ਆਵਾਜ਼ ਆਈ ਨਾ, ਮਾਮਾ ਅਸੀਂ ਲਹਿ ਪਏ। ਹਰ ਅਦਾ ਤੋਂ ਵਾਕਿਫ ਆਈ ਹੁਸੈਨ ਦੀ ਬਹਿਣ ਬੇਰਾ ਦੀ ਹਰ ਅਦਾ ਤੋਂ। ਸੈਯਦ ਜ਼ਿੰਦਗੀ 'ਚ ਤੇਜ਼ ਇੰਝ ਤੁਰੇ ਨਹੀਂ ਜਿਵੇਂ ਹੁਣ ਹਵਾ ਨੇ ਹੋ ਆਵਾਜ਼ ਪਹੁੰਚਾਇਆ ਬਹਿਣ ਬੇਰਾ ਖੈਮੇ 'ਚ। ਛੱਬੀ ਤੇਜ਼ੀ ਨਾਲ ਉੱਠੇ, ਅਮਨ ਦੀ ਜਾਈ ਮੈਂ ਹੁਣੇ ਆਇਆ, ਬੇਰਾ ਦਾ ਹੱਥ ਪਕੜ ਕੇ ਦੀ ਹਾਜ਼ਰਾ ਨਹੀਂ ਮੈਂ ਜ਼ੈਨਬ, ਮੇਰੇ ਅਲਵੇਗ ਹੁਸੈਨ ਮੈਨੂੰ ਦੱਸ ਕੌਣ ਲੱਥੀ ਤੇ ਕਿੱਥੇ ਲੱਥੀ, ਡਾਹ ਨਿਕਲ ਗਈ ਸਾਬਰਾਂ ਦੇ ਸੁਲਤਾਨ ਦੀ, ਫਰਮਾਇਆ ਪੁੱਛ ਲਈ ਤੇ ਸੁਣ ਤੇਰੀ ਜੋੜੀ ਘੋੜਿਆਂ ਤੋਂ ਲੈ ਗਈ। ਫਰਮਾਇਆ ਅਲਹਮਦੁਲਿਲਾ ਸ਼ੁਕਰ ਅਲਿਲਾ, ਅਮਾਂ ਦੀ ਜਾਈ ਨਸਲ ਮੁੱਕ ਗਈ ਆ। ਫਰਮਾਇਆ ਕੋਈ ਗੱਲ ਨਹੀਂ, ਤੇਰੀ ਬਚ ਗਈ ਤੇ ਮੇਰੀ ਸਭ ਕੁਛ ਬਚ ਗਿਆ। ਟੋਰੇ ਹੀ ਆਉਣ ਦੇ ਬਾਬੇ ਇਸੇ ਵਾਸਤੇ ਆ, ਸਾਡੀ ਮੁੱਕਦੀ ਤੇ ਮੁਕਾਮੀ ਬਤੂਲ ਦੇ ਪੁੱਤਰਾਂ ਦੀ ਬਚਾ ਕੇ, ਤੇਰੀ ਬਚ ਜਾਏ ਮੇਰਾ ਸਭ ਕੁਛ ਬਚ ਜਾਏਗਾ। ਫਰਮਾਇਆ ਮੰਦ ਜਾਈ ਤੇਰਾ ਬੜਾ ਹੌਸਲਾ ਹੈ, ਦੋ ਹੀ ਤੇਰੇ ਪੁੱਤਰ ਨੇ ਤੇਰੇ ਘੋੜਿਆਂ ਤੋਂ ਲੈ ਗਏ। ਫਰਮਾਇਆ ਬਸ ਸਿਰਫ ਇਤਨਾ ਦੱਸ ਲੱਥੇ ਕਿੱਥੇ। ਫਰਮਾਇਆ ਜਾਗੀਰ ਅਲੀ ਅਕਬਰ ਨੌ ਮੀਲਾਂ ਤੋਂ ਬਾਹਰ, ਸੈਯਦਾਦੀ ਸਜਦਾ ਸਜਦਾ ਸ਼ੁਕਰ ਹੀ ਸਾਰਾ ਰੱਖਿਆ, ਅਲਹਮਦੁਲਿਲਾ ਮੇਰੇ ਪੁੱਤਰਾਂ ਦੀ ਮਿਹਨਤ ਪੂਰੀ ਹੋ ਗਈ। ਕਿਵੇਂ ਫਰਮਾਇਆ ਜਦੋਂ ਤੁਰੇ ਨੇ ਨਾ, ਤਲਵਾਰਾਂ ਮੇਰੇ ਕਦਮਾਂ 'ਤੇ ਰੱਖੀਆਂ ਨੇ। ਅੰਮਾ ਦੁਆ ਤੂੰ ਕਰਨੀ ਹੈ, ਕੋਸ਼ਿਸ਼ ਅਸਾਂ ਕਰਨੀ ਹੈ, ਸਾਡਾ ਦਿਲ ਏ ਨਾ ਅਸੀਂ ਅਕਬਰ ਦੀ ਜਾਗੀਰ 'ਚ ਲਵੀਏ ਨਾ ਮਾਮੇ ਨੂੰ ਅਸੀਂ ਲੱਭੀਏ। ਅਲਹਮਦੁਲਿਲਾ ਮੇਰੇ ਪੁੱਤਰਾਂ ਦੀ ਖਾਹਿਸ਼ ਪੂਰੀ ਹੋ ਗਈ। ਫਰਮਾ ਜੇ ਸੁਣ ਲਏ ਤਾਂ ਫਿਰ ਪਿੱਛੇ ਹੋ, ਮੈਂ ਪੁੱਤਰਾਂ ਨੂੰ ਲੈ ਕੇ ਆਵਾਂ। ਮਜ਼ਲੂ ਮੈਂ ਕਰਬਲਾ ਆਖਿਆ ਨਾ, ਮੈਂ ਬਣਿਆਂ ਦੀਆਂ ਲਾਸ਼ਾਂ ਲੈ ਆਵਾਂ। ਮੇਰੀ ਸੈਨ ਆਲੀਆ ਬੇਰਾ ਦਾ ਹੱਥ ਚੁਮਕਿਆ ਦੀ, 28 ਰਜਬ ਨੂੰ ਅਸੀਂ ਸਫ਼ਰ 'ਚ ਤੁਰੇ ਹਾਂ, ਹਰ ਮੰਜ਼ਲ 'ਤੇ ਸਕੀਨਾ ਕੋਲ ਪੁੱਛਦਾ ਰਿਹਾ ਕਿਵੇਂ ਰਾਜ਼ੀ ਨਾ। ਬਹੁਤ ਪਿਆਰੀ ਆ ਨਦੀ, ਪਰ ਮਹਿੰਦੇ ਨਾ ਹੋ, ਪਰ ਮਹਿੰਦੇ ਤੇ ਪਿਓ ਟੁਰ ਜਾਣ ਤੇ ਫਿਰ ਬਿਰਾ ਪੀਵਾਂ ਦੀ ਥਾਂ ਦੇ। ਮੇਰਾ ਬਾਬਾ ਟੁਰ ਗਿਆ ਹੁਸੈਨ, ਅੱਜ ਤੂੰ ਪਿਓ ਦੀ ਜਗ੍ਹਾ ਬਣ ਕੇ, ਅੱਜ ਕਦੀ ਮੈਨੂੰ ਧੀ ਸਮਝ ਕੇ ਪੁੱਛਣਾ ਜ਼ੈਨਬ ਕਿਵੇਂ ਰਾਜ਼ੀ। ਬਹਿਣ ਦੇ ਗੱਲ ਬਈ ਪਾ ਕੇ ਦਿਨ ਲੱਖ ਵਾਰੀ ਪੁੱਛਾਂ, ਉਹ ਮੇਰੀ ਮੋਸਨਾ ਬਹਿਣ ਦੱਸ ਕਿਵੇਂ ਰਾਜ਼ੀ ਹੈ। ਫਰਮਾਇਆ ਮੈਂ ਇੰਨੀ ਰਾਜ਼ੀ ਹਾਂ, ਜਿੱਥੇ ਲਹਿ ਗਏ ਨਾ ਉੱਥੇ ਹੀ ਪਏ ਰਹਿਣ। ਜਿਹੜਾ ਟਾਈਮ ਮੇਰੇ ਪੁੱਤਰਾਂ ਨੂੰ ਚਾਣ ਤੇ ਲਾਣਾ ਹੀ, ਲੈ ਜਾਣ ਤੇ ਲਾਣਾ ਹੀ, ਉਹ ਗਿਣ ਕੇ ਮੇਰੇ ਸਾਹਮਣੇ ਬੈਠਾ ਰਹੋ, ਮੈਂ ਤੇਰਾ ਮੂੰਹ ਵੇਦੀ ਰਵਾਂ। ਦੋ ਇਹ ਲਾਸ਼ਾਂ ਨਹੀਂ ਚਾਹੀਆਂ, ਤੀਸਰੀ ਸਰਕਾਰੇ ਵਫਾ ਦੀ ਲਾਸ਼ ਨਹੀਂ। ਪਹੁੰਚੇ ਨੇ ਮਜ਼ਲੂਮੇ ਕਰਬਲਾ, ਜਨਾਬੇ ਅੱਬਾਸ ਦਾ ਸਰ ਚਾ ਕੇ ਝੋਲੀ 'ਚ ਰੱਖਿਆ, ਇੱਕ ਅੱਖ 'ਚ ਤੀਰ ਸਰਕਾਰੇ ਵਫਾ ਦੀ, ਇੱਕ ਅੱਖ 'ਚ ਰਤ ਤੁਰ ਰਹੇ। ਸਲਾਮ ਫਰਮਾਇਆ ਮੇਰਾ ਵੀ ਸਲਾਮ, ਤਕਲੀਫ ਕੀਤੀ ਜੇ ਨੌਕਰ ਦੀ ਲਾਸ਼ 'ਤੇ ਕਿਉਂ ਆਇਓ। ਫਰਮਾਇਆ ਨਹੀਂ ਅੱਬਾਸ, ਤੂੰ ਨੌਕਰ ਨਹੀਂ, ਤੂੰ ਮੇਰੇ ਪਿਓ ਦਾ ਪੁੱਤਰ, ਤੂੰ ਮੇਰੀ ਮਾਂ ਦੀ ਦੁਆ ਹੈ, ਤੂੰ ਮੇਰੀਆਂ ਭੈਣਾਂ ਦੀ ਆਸ। ਬਾਦਸ਼ਾਹ ਜੇ ਕਰਮ ਕਮਾਇਆ ਜੇ ਤੇ ਆ ਗਏ ਹੋ, ਬਾਜ਼ੂ ਨਾਲ ਕੋਈ ਨਹੀਂ ਪੁੱਤਰ ਬਤੂਲ ਦਾ, ਨਹੀਂ ਤੇ ਮੈਂ ਵੀ ਤਕਲੀਫ ਨਾ ਦਿੰਦਾ। ਜ਼ਰਾ ਸੱਜਾ ਕਦਮ ਮੁਬਾਰਕ ਮੇਰੇ ਮੂੰਹ ਦੇ ਕਰੀਬ ਕਰੋ। ਹੁਸੈਨ ਦਿਨ ਕਿਉਂ ਆਦਾ, ਮੈਂ ਬੋਸਾ ਲੈਣਾ। ਮੈਂ ਸਾਰੀ ਜ਼ਿੰਦਗੀ ਮੇਰੀਆਂ ਹਸਰਤਾਂ ਦਿਲ 'ਚ ਰਹਿ, ਬਸ ਕਦੀ ਤੇ ਬਿਰਾ ਬਣ ਮੇਰਾ ਪੈਰ, ਕਦੀ ਬਿਰਾ ਚੁੰਮਦੇ ਨੇ, ਐ ਲੈ ਮੇਰਾ ਸੱਜਾ ਰੁਖ ਸਾਰਾ ਚੁੰਮ। ਪੀਰ ਅਕਮਲ ਸ਼ਾਹ ਜੀ ਸ਼ੀਆ ਬੰਦੇ ਦੀ ਹਾਲਤ ਨਿਕਲ ਜਾਏਗੀ, ਜਿਹੜੇ ਸ਼ਬੀਰ ਸੱਜਾ ਰੁਖ ਸਾਰਾ ਲਭਾਏ ਵਫਾ ਦੇ ਕਰੀਬ ਕੀਤੇ ਨਾ, ਤੇ ਰੋ ਕੇ ਆਦਾ ਨੌਕਰਾਂ ਦਾ ਇਮਤਿਹਾਨ ਨਹੀਂ ਲਈਦਾ। ਮੈਂ ਕੀ ਵਿੱਚ ਮਾਂ, ਫਰਮਾਇਆ ਤੂੰ ਬਰਾ ਨਹੀਂ, ਫਰਮਾਇਆ ਮੇਰਾ ਆਪਣੀ ਜਗ੍ਹਾ ਤੇ ਆ, ਮੇਰੀ ਜੁਰਅਤ ਹੈ ਜਿੱਥੋਂ ਜ਼ੈਨਬ ਚੁੰਮੇ ਉੱਥੋਂ ਮੈਂ ਚੁੰਮਾਂ। ਇਹ ਬਤੂਲ ਜ਼ਾਦੀਆਂ ਦੀ ਬੋਸਾ ਕਾ ਅਲੀ ਦੀਆਂ ਦੀਆਂ ਤੂੰ ਚੁੰਮਦੀ, ਮੈਂ ਨੌਕਰ ਹਾਂ, ਮੇਰੀ ਜਾਤ ਤੇਰੇ ਕਦਮ ਨੇ। ਮੈਂ ਸਦਕੇ
और मैं बादशाह जी आ गए हो तो एक मिन्नत है, मेरी लाश फैमिन ले जाओ। क्यों अब्बास? फरमाया मैं थोड़ी धी तू शर्मिंदा हूँ, मैं आख आया ही जे मैं जिंदा रहा तो मैं पानी लाया हूँ। ये लाश खुद मना कीते सरकारी वफा, बाकी सारिया लाशां चाहिया गंज शहादा च रखिया। चौं पासे लाशा ने दरम्यान च इन मुतमइन बैठे जिमें उजड़े चमन च माली बह। एक वहन करिए जी, चौं पासे लाशा ने गंजे शहादा मजलूम करबला लाशा ले पासे वेखे, अकबर दी लाश, कासम दे टुकड़े, जौन दी लाश, हबीब हुर अली इब्न अल हुर कैस मुतमइनों के प्यादा। मेरा समीउन बसीर अल्लाह, ओ मेरा गफूर रहीम अल्लाह, मेरा अल्लाह जे कोई कसर रांदी है ते आज दसी नित नित ज़ैनब जई बहन लाके जंगल ऐते अरशो दादा अल्ले तवाज़े कुदरत या अय्यतुहन नफ्सुल मुतमइना इरजई इला रब्बिके राज़ियतन मर्ज़िया। ए नफ्से मुतमइना हुसैन बस कर लौटा, मैं राजी हूँ ना हुसैन, तू भी राजी हो हुसैन, मैं तेरी कसम है वेखण वाले नबिया दियाँ रूह तड़प गई आदियां ने, ओ नहीं ते तू ही बस कर। मेरा लाशी वेख वेख थक गए, लाशा चा चा नहीं पै थक। ऐ जिसम अलामा इकबाल आखे खुदा बंदे से खुद पूछे बता, ए बंदा हुसैन है, हुसैन मैं राजी हो गया, बस तू ही राजी हो लौट आना। शबीर पड़े कालू इन्ना लिल्लाह व इन्ना इलैहि राजिऊन। चलो मैं एक जुमला और पढ़ के तवैन शुरू करा। लामा मजलसी इस जुमले ने लिखे, ये सले जाते तौहीद फख्र कीते ना, ऐ जे मेरा बंदा हुसैन, वेखो किस मोड़ ते मेरा हुसैन मेरा शुक्रिया ना करे। एथे इबलीस कुत्ता हरामी आदा है, मेरा अल्लाह तेरे इतना मान इस बंदे ते, फरमाए हाँ फिर अगर इतना मान नहीं थे इसमें उन समाज में मैं आदा वाजे कुदरत ही भूल नहीं, आदम नहीं है, नूह नहीं है, मूसा ईसा नहीं है, परवरदा या बोशे बतूल कि अजमा आदा सूरज की गर्मी ना अजमा नजलत रुकतन हुसैन दी झोली च रुका उत्ते लिखे मैं राजी हूँ नबी वली वो उसको तब अब्दाल वली मन गए नहीं बलीस पैदा सूरज की गर्मी नाल। शायद तुम जानते हो सूरज की 70 दर्जे की गर्मी, एक दर्जा खुला गर्मी का बाकी बंद ने, उसका भी रुख जमीन आले पासे नहीं सूरज दी छावां दा, कुर्रे जमहरीर बर्फानी कुर्रे जी उस नाल छावां टकरा के मुनक्किस हो के रिफ्लैक्ट हो के फिर जमीन ते आंदी, फिर भी जेठ हाड़ की गर्मी बर्दाश्त नहीं होंदी। ये इबलीस कुत्ता आदा है जे इस इतना माण है कि सूरज की 70 दे 70 दर्जे खोल, इहदा रुख बदल, कुर्रे जमहरीर आले पासे नहीं, सारियां छावां पड़न टिब्बे करबला बदने हुसैन दा। एक कुत्ता जान दे जख्मी अगे प्यासा अगे, गर्मी पवे ते फिर तेरी हमद करे, फिर मैं मनसा हुसैन साबर। आवाज़े कुदरत ही तैयार है मालक, मैं तैयार हूँ बहुकम खुदा सूरज रुख बदले किबला कुमी सा मालक सेहत नाल जिंदगी देने। वो जुमला इंज पढ़ दें दिया, रुख बदले 10 दर्जे सूरज की गर्मी खुली है, फुरात का पानी खोलन लग पे, हवा तप गई फजा तप गई, 20 दर्जे ते सूरज की गर्मी आई है, घोड़िया के सुमन के जलन की बू आई है, मजलूम है करबला निगाह इमामत नाल करबला की मिट्टी ते हल चल वेखी। आवाजे हुसैन आई है, मेरा अल्लाह इम्तिहान मेरा हैवाना दा ते नहीं, गर्मी मेरे ते पा ना, उन्हां दा केड़ा कसूर है। मालिक वेख मछलियां दरिया दियां तड़प तड़प के बाहर आ रही हैं, घोड़िया के सुम पे जलदे हैं, अल्लामान वल हफी दियां सदावां बुलंद होईयां, 30 दर्जे ते सूरज की गर्मी आई, सूरज की गर्मी सिमट के इस मरकज से इकट्ठी हुई जिस टिब्बे ते हुसैन ते जुलजना है, ले 30 दर्जे ते सूरज की गर्मी आई है ते बनिए अंगारे करबला दी रेत। अलामा लिखे इससे जुलजना सज्जा पैर चाहे, पैर चाह के अपनी बेजुबानी च हिणक मार कद मां अक्सल हरारा है डाडी गर्मी, इस आखे डाडी गर्मी है शबीरा दे टिब्बा छोड़ दे। मौला क्यों फरमाइंदे तू मेरा साथी है, तेरे पैर चाण नाल मेरे इम्तिहान च फर्क आ रहा, मौला गलती होगी फरमाइंदे नहीं मैं हुक्म इमाम दे रही, टिब्बा छोड़ तेरा इम्तिहान नहीं, मैं हुसैन हूं तू हैवान है, बहुक्म इमाम इस टिब्बा छोड़िया है, जेडे घोड़ सवार बैठे ढोका लियो घोड़ सवार जान दियो
ਘੋੜੇ ਦੀ ਆਦਤ ਨੂੰ, ਦੋ ਕਦਮ ਚੈਂਦਾ ਹੈ ਤੁਰਦਾ ਖੈਮੇ ਵਾਲੇ ਹਿਣਕਾ ਮਾਰ ਕੇ ਮੁੜ ਮੁੜ ਕੇ ਹੁਸੈਨ ਨੂੰ ਵੇਖ, ਜਿਵੇਂ ਫਰਿਆਦ ਨਹੀਂ ਕਰੀਦੀ ਵੇ ਇੱਕ ਵਾਰੀ ਵਾਪਸ ਬੁਲਾ ਲਓ। ਤੀਸਰੇ ਚੌਥੇ ਪੰਜਵੇਂ ਕਦਮ ਤੇ ਫਿਰਾਕ ਦੀ ਹਿਣਕ ਮਾਰੀਏ, ਸ਼ਬੀਰ ਸਰ ਚਾ ਕੇ ਅਦਨ ਘੋੜਾ ਵਾਪਸ ਆ ਮੈਂ ਰਾਜ਼ੀ ਹਾਂ। ਅਦਨ ਮੌਲਾ ਕੇ ਟੋਰਿਆਂ ਨੇ ਹੁਣ ਬੁਲਾਇਆ ਕਿਉਂ ਨੇ, ਪਰ ਮੈਂ ਤੋ ਖੈਮੇ ਵਾਲ ਤੁਰੇ ਹੈ, ਮੇਰੀ ਬਹਿਣ ਕੁਰਾਨ ਚਾ ਕੇ ਦਰ ਤੇ ਖਲੋ। ਅਦੀ ਇਹ ਬਤੂਲ ਮਾਂ ਦੀ ਧੀ ਜ਼ਮਾਨਾ ਜਲ ਕੇ ਮਰ ਵੈਸੇ ਇੱਕ ਵਾਰੀ ਵਾਪਸ ਬੁਲਾ ਲਾ। ਸਦਕੇ ਮੈਂ ਸਦਕੇ ਮੈਂ ਸਦਕੇ। ਫਿਰ ਕਿਤਾਬ ਵਾਲਾ ਲਿਖਦਾ ਹੈ ਜ਼ੁਲਜਨਾ ਔਰ ਇਮਾਮ ਇਕੱਠੇ ਖਲੋਤੇ, 40 ਦਰਜੇ ਤੇ ਸੂਰਜ ਦੀ ਗਰਮੀ ਆਈ ਹੈ, ਬੇਜ਼ਬਾਨੀ ਚ ਹਿਣਕ ਮਾਰ ਕੇ ਆਦਾ ਹੁਣ 70 ਤੇ ਵੀ ਆਵੇ ਮੈਂ ਪੈਰ ਨਹੀਂ ਚਾਹ ਸਮਝਲਦੇ ਰਹਾ। ਤੂੰ ਬਤੂਲ ਦਾ ਪੁੱਤਰ ਮੈਂ ਤੇ ਹੈਵਾਨ ਹਾਂ, 50 ਦਰਜੇ ਤੇ ਸੂਰਜ ਦੀ ਗਰਮੀ ਹੈ। ਸਾਡੇ ਬਜ਼ੁਰਗ ਜ਼ਾਕਰ ਨਕਸ਼ਾ ਇੰਜ ਪੜਦੇ ਹਨ, ਸ਼ਬੀਰ ਆਪਣਾ ਰੁਖ ਕੀਤਾ ਸੂਰਜ ਵਾਲੇ ਪਾਸੇ, ਅਬਾ ਦਾ ਪਹਿਲਾ ਬਟਨ ਖੋਲ, ਸੀਨੇ ਬੇਕੀਨਾ ਸੂਰਜ ਦੀਆਂ ਛਾਵਾਂ ਦੇ ਸਾਹਮਣੇ ਕੀਤਾ। 60 ਦਰਜੇ ਤੇ ਸੂਰਜ ਦੀ ਗਰਮੀ ਆਈ ਹੈ, ਸ਼ਬੀਰ ਅਬਾ ਦਾ ਦੂਜਾ ਬਟਨ ਖੋਲਿਆ। 70 ਦਰਜੇ ਤੇ ਸੂਰਜ ਦੀ ਗਰਮੀ ਆਈ ਹੈ, ਸ਼ਬੀਰ ਅਬਾ ਦਾ ਤੀਸਰਾ ਬਟਨ ਖੋਲਿਆ, ਜਿਹੜੇ ਕੜੀ ਅਲ ਜਵਾਨ ਤੇ ਮਾਤਮੀ। 7 ਗਜ਼ ਨੇੜੇ ਤੇ ਸੂਰਜ ਆਏ, ਸ਼ਬੀਰ ਸੂਰਜ ਦੀ ਅੱਖ ਚੱਕ ਪਾ ਕੇ ਦਿਨ, ਤੂੰ ਬੇਸ਼ੱਕ ਲਹਿਆ ਕੋਲ ਮੇਰੇ ਹਾਜ਼ਰ ਸ਼ਬੀਰ ਦਾ ਦਮ, ਤੇਰੀ 70 ਅੱਖ ਭਾਵੇਂ ਲੱਖ ਹੋਵੇ ਅਕਬਰ ਦੇ ਸੇਖ ਤੋਂ ਕੰਮ ਹੈ। ਸੈਦ ਆਦਮ ਮੈਂ ਮੌਤ ਅਕਬਰ ਪਚਾਈ ਬੈਠਾ, ਮੇਰੇ ਦਿਲ ਵਿੱਚ ਹੋਰ ਵਰਮ ਹੈ, ਕਿਵੇਂ ਟੁਰਨਾ ਸੋੜੀਆਂ ਗਲੀਆਂ, ਮੈਨੂੰ ਖਾ ਗਿਆ ਬਹਿਣ ਦਾ ਗਮ ਹੈ। ਸੈਦ ਆਦਮ ਤੇਰਾ ਸੇਖ ਕੁਝ ਵੀ ਨਹੀਂ, ਮੇਰੇ ਪੁੱਤਰ ਦੀ ਜਵਾਨੀ ਦਾ ਸੇਖ ਸਜਦਾ ਕਰ ਰਹੀ, ਪਰ ਮੈਂ ਤੋ ਸਮਝਿਆ ਨਹੀਂ, ਨੂਰ ਇਸੇ ਦਾ ਉਹਦੀ ਮੈਂ ਪਹਿਚਾਨੀ ਚ ਰੱਖੀ। ਫਕਾਉ ਲਹੂ ਸਾਜਦੀਨ, ਆਦਮ ਨੂੰ ਸਜਦਾ ਨਹੀਂ, ਰੂਹ ਆਦਮ ਨੂੰ ਸਜਦਾ, ਰੂਹ ਆਦਮ ਹੈ ਤੇ ਹੁਸੈਨ ਇਬਨ ਅਲੀ ਆ। ਇਬਲੀਸ ਵੀ ਕੱਢ ਕਰਕੇ ਟੁੱਟ ਗਿਆ, ਮੰਨ ਗਿਆ ਇਹ ਹੋ ਰੇ ਉਹ ਹੋ। ਇੱਥੇ ਆਵਾਜ਼ ਕੁਦਰਤ ਹੈ, ਯਾ ਅਯਤੁਹਨ ਨਫਸੁਲ ਮੁਤਮਈਨਾ ਇਰਜਈ ਇਲਾ ਰੱਬਿਕ ਰਾਜ਼ੀਅਤ ਮਰਜ਼ੀਆ, ਲੈ ਹੁਸੈਨ ਹੁਣ ਮੈਂ ਰਾਜ਼ੀ ਹਾਂ, ਲੌਟ ਆ ਮੈਂ ਰਾਜ਼ੀ ਹੋ ਗਿਆ। ਮਜ਼ਲੂਮ ਮੈਂ ਕਰਬਲਾ ਲਾਸ਼ਾਂ ਦੇ ਅੱਧ ਵਿਚਕਾਰ ਬਹਿ ਕੇ ਪੜੇ, ਕਾਲੂ ਇਨਾ ਲਿਲਾ ਵਾ ਇਨਾ ਇਲੈਹਿ ਰਾਜਿਊਨ। ਹਰ ਕਹਿ ਇਨਾ ਲਿਲਾ ਦੀ ਆਇਤ ਸੁਣੀਏ ਮੇਰੇ ਵਤਨ ਵਾਲਿਆ, ਜਿਵੇਂ ਖੈਮੇ ਚ ਪਿਓ ਦੇ ਮੂੰਹ ਨਿਕਲੀ ਇਨਾ ਲਿਲਾ ਦੀ ਆਇਤ, 4 ਸਾਲਾਂ ਦੀ ਧੀ ਸੁਣੀ ਇੰਝ ਕਹਿ ਨਹੀਂ ਸੁਣੀ, ਤੜਪ ਕੇ ਸਕੀਨਾ ਪੁੱਪੀ ਆਲੀਆ ਦਾ ਦਾਮਨ ਪਕੜ ਕੇ ਆਦੀ, ਅੰਮਾ ਆਇਤ ਮੇਰੇ ਬਾਬੇ ਪੜ੍ਹੀਏ, ਬਾਬੇ ਬਚਣਾ ਕੋਈ ਮੁਸਾਫਰ ਸ਼ਾਮਾ ਦਿਲ ਨਹੀਂ, ਹੁਣ ਕੋਈ ਨਹੀਂ ਬਚੂ। ਆਦੀ ਅੰਮਾ ਮੈਂ ਬਚਾਵਾਂ, ਫਰਮਾਇਆ ਕਿਵੇਂ ਬਚਾਏਗੀ, ਅਕਬਰ ਨਹੀਂ ਬਚਾ ਸਕਿਆ, ਕਾਸਮ ਨਹੀਂ, ਫਰਮਾਇਆ ਮਾਂ ਉਹ ਪੁੱਤਰਾਂ ਮੈਂ ਧੀ ਹਾਂ, ਜਿਹੜੇ ਕਦੀਮੀ ਅਜ਼ਾਦਾਰ ਬੈਠੇ ਹੋ ਜੀ। ਫਰਮਾਇਆ ਕਿਵੇਂ, ਫਰਮਾਇਆ ਪੁੱਤਰ ਨਾ ਬਚਾ ਸਕਣ, ਪਿਓ ਮਰੀਂਦਿਆਂ ਤੇ ਧੀਆਂ ਅਪੜ ਜਾਣ, ਅਮਾ ਧੀਆਂ ਬਚਾ ਲੈਂਦੀਆਂ ਨੇ ਕਿਵੇਂ, ਅਮਾ ਮੱਕੇ ਦੀਆਂ ਗਲੀਆਂ ਚ ਨਾਨਾ ਮੁਹੰਮਦ ਪਿਆ ਮਰੀਂਦੇ, ਮੇਰੀ ਜਿਹੜੀ ਦਾਦੀ ਬਤੂਲ ਆਈ ਮੱਕੇ ਦੀਆਂ ਗਲੀਆਂ ਚ ਨਿਕਲ ਪਈ ਤੇ ਅਬੂ ਜੇ ਲਬੁਲਾ ਬਾਦਣ, ਹੁਣ ਬਸ ਕਰੋ ਨਾ ਮਾਰੋ, ਧੀ ਆ ਗਈ, ਧੀਆਂ ਦੇ ਸਾਹਮਣੇ ਪਿਓ ਨਹੀਂ ਮਰੀਂਦੇ, ਉਹਨੇ ਵੀ ਤੇ ਪਿਓ ਬਚਾ ਲਏ, ਮੈਂ ਵੀ ਤੇ ਆਪਣੇ ਦੌਰ ਦੀ ਬਤੂਲ ਆ। ਉੱਚਾ ਰੋਣੀ ਅਲੀ ਦੀ ਧੀ ਰੋ, ਕਹਿੰਦੀ ਨਾ ਜਾਓ ਮੱਕੇ ਦੇ ਕਾਫਰਾਂ, ਇਹ ਮਦੀਨੇ ਦੇ ਮੁਸਲਮਾਨ, ਇਹ ਸ਼ਾਮ ਦੇ ਮੁਸਲਮਾਨ ਨੇ, ਇਹਨਾਂ ਕੋਈ ਨਹੀਂ ਕਿਸੇ ਦਾ ਹਯਾ ਕਰਨਾ। ਅਮਾ ਤੁਸੀਂ ਮੈਨੂੰ ਇੱਕ ਵਾਰੀ ਟੋਰੋ, ਮੇਰੀ ਸਹਿਣ ਪਾਕ ਫਰਮੈਂਦੇ ਨੇ ਠੀਕ ਹੈ, ਅਮਾ ਫਿਜ਼ਾ ਮੇਰੀ ਧੀ ਨੂੰ ਚਾਹ, ਇਸ ਨੂੰ ਇੱਕ ਵਾਰੀ ਬਾਬਾ ਮਿਲਾ। ਖੁਸ਼ ਨਸੀਬ ਲੋਕ ਨੇ ਜਿਹੜੇ ਕਰਬਲਾ ਮੌਜੂਦ ਨੇ, ਜਿਹੜੇ ਗਏ ਹੋ ਅੱਲਾ ਕਬੂਲ ਫਰਮਾਏ, ਜਿਹੜੇ ਨਹੀਂ ਗਏ ਅੱਜ ਦੀ ਦਿਨ ਦੀ ਸਭ ਤੋਂ ਬੜੀ ਦੁਆ ਮੰਗਣ ਲੱਗਾ, ਮੇਰਾ ਅੱਲਾ ਕਿਸੇ ਮੋਮਨ ਨੂੰ ਕਿਸੇ ਮੋਮਿਨਾਂ ਨੂੰ ਉਸ ਵਕਤ ਤੱਕ ਮੌਤ ਨਾ ਦੇਈ ਜਦ ਤੱਕ ਜਾਗੀਰ ਅਲੀ ਅਕਬਰ ਕਰਬਲਾ ਦਾ ਜ਼ਵਾਇਰ ਨਾ ਬਣ। ਅੱਜ ਦਾ ਸਦਕਾ ਮਾਲਕ ਆਉਂਦੇ ਸਾਲ ਤੋਂ ਪਹਿਲੇ ਜ਼ਵਾਰ ਬਣ। ਮੈਂ ਜੋ ਵੇਖ ਰਿਹਾ ਉਹ ਨਕਸ਼ਾ ਮੈਂ ਦੱਸਣਾ, ਇਸ ਪਾਸੇ ਖਿਆਮ ਹੁਸੈਨੀ ਨੇ, ਇੱਥੇ ਤਿੱਲੇ ਜ਼ੈਨ ਵੀ ਹੈ, ਇਹ ਮੈਦਾਨ ਕਰਬਲਾ ਹੈ, ਦਾਦੀ ਪੋਤਰੀ ਇੱਥੋਂ ਨਿਕਲੀਆਂ ਨੇ, ਫਿਜ਼ਾ ਚਾਹ ਮੇਰੀ ਧੀ ਨੂੰ ਮਿਲਾ। ਖਿਆਮ ਔਰ ਤਿੱਲੇ ਜ਼ੈਨ ਵੀ ਅਦੇ ਦਰਮਿਆਨ ਉਹ ਮਕਾਮ ਹੈ ਜਿਸਦਾ ਨਾਮ ਹੈ ਮਕਾਮ ਸਕੀਨਾ, ਇੱਥੇ ਆ ਕੇ ਫਿਜ਼ਾ ਖਲੋਤੀ ਹੈ ਮੂੰਹ ਕਰਬਲਾ ਦੇ ਮੈਦਾਨ, ਇੰਜ ਮਾਸੂਮਾਂ ਨੂੰ ਚਾਹ ਕੇ ਪਈ ਦੀ ਸਕੀਨਾ ਤੁਰ ਚਲੀਏ, ਕਿਉਂ ਦਾਦੀ ਬਾਬਾ ਤੇਰਾ ਨਹੀਂ ਮਿਲਣਾ,
दादी क्यों? फरमा वेख 36 मुल्क ने कराए दे कातल, दुनिया दे चुनीदा बदमाश है। किदे कोल पुछिए तेरा बाबा, किसे साल नहीं दसना सी शरीफ जादियां बेगैरत ने, जेड़े धियां दे पियो बैठे हो तड़प गया दिए। दादी आ उन गईयां, एक बारी मेरे थल्ले ला, मैं बाबे नु सद मार, जेड़ा ढोका लिया धी पियो नु सद मारे, ओ मैं 3-4 मिनट लेके बैन कर। मेरे वतन आलिया 4 साल दी मासूमा, कुरान नातक दी सूरह कौसर तत्हीर दा काला गिला, सर तू पैरा सिर दी बहन पाया है, निके निके सर ते हाथ रख के पया दिए, बाबा बोल दी मिलन आई आई। पहला सद मारे जवाब नहीं आया, दूजी हकल मार क्या दिए, बाबा बोल सीने ते सम्मण आली जंगला चरोल गई। दो जवाब सद मारे ने जवाब नहीं आया, तीसरी सद मारन लगी है, शामी घोड़ा सवार कोलों पिया गुजरदा है, अज हशर दा दिन ने, मावां बहणां धीआं तुसीं पर्दियां चाहियो, छोटे छोटे बच्चे निकियां निकियां धीआं नाल ने, अल्लाह सारियां दी हिफाजत करे। मैं जिक्र दी कसम है, मजलिस मुकनी है जलूस शुरू हो जाना है, अल्लाह ना करे किसे दी 4-5 साल दी धी प्यो तू ना निकल जाए, जलूस च गुम हो जाए बच्ची। हुण पते सारे शियान सारे मोहिब ने, कोई ना मजालम है ना कोई शराबी है, फिर भी बच्ची घबरा के कदी सजे भैसी कदी गबे, कदी उस दा दामन पक्षी, चाचा किदाई मेरा बाबा डिठा हुई, मामा किदाई मेरा प्यो डिठा हुई है। जिन पता लग सी ढोका लिया, बंदा सुनी होया या शिया, बच्ची नाल प्यार कर सी आसी आ मैं तेरे मिला सा, मजलस से आके लान कर सी, किसे दी दिए रोंदी है आके अपनी दी ले जो, तू मुसलमान है मैं सैयदा, कुरान रख ले मेरे सर ते, मेरे आज दे दिन दी कसम है। शामी घोड़ा सवार कौन प्या गुजरदा है, पीरत मल शादी बच्ची पूछे, या शेख हाल रहता भी किदाई मेरा बाबा दिखो भी, कुत्ते दा बच्चा घोड़ा दिया वागा रो क्या दे, मन अंत या सबिया बच्ची तू कौन या दिया, ना फातिमा तो बिंदल हुसैन, मैं उसे दी दिया जन छुड़ावे ना। सदके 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 सदके, मैं मजलूम हुसैन दी दिया, मेरा नाम फातिमा, बाबा मैं प्यार तू सकीना सद दे, जे मैं माफ करें ते मैं मिनू अन रवैत पर छोड़ा, हरामी कुत्ते दा बच्चा रोके घोड़े तू छाल मार के लथ है, मैं भी सैयदा जे इशारा समझे, शामी सज्जा हाथ चाए, हुसैन दी धी मिठियां ते झण पईए, निके निके हाथ रुखसारा ते रखे ना, रो रो के पया दिए, हुण ता दसा मेरा बाबा के नंगे। मैं सदके होवां मार तलेई हुण चल सा मेरा बाबा किन गए। इत्थे दो रवायतां ने, दोवे इशारा तन पढ़ देना, हिक रवायत कुत्ते दे बच्चे तीर मार के दसे जेड़ा हुसैन दे सजे पासे च लग, दूसरी रवायत नहीं, हुसैन सजदा पिया करदा ई जुलजना इन तवाब करदा ई जिवें हाजी काबे दा करदा ई, सैयदा दे टुर जा दे मैं नहीं वजना, अठवीं वारी घोड़ा रोकिया दा लै ओ पुत्तर बतूल दा हुण तेरे नसीब, मैं जा रहा सैयदा दे अगे मैं टोरदा ई ना मैं दा हुण क्यों मैं ना आदा, मैं भुल्ला नहीं मैं तेरी मां दी तथीर आली चा ते जो खा देन, मैंने इन लगदा है 9 लाख बदमाशा जो तेरी 4 साल दी दिए, ओ राम मंग दिए कुत्ते तमाचे पे मा। मैं सदके मैं सदके मैं सदके, आज ते जाकिर दे पढ़न दा बहाना है, आज ते दा मुहर्रम है, तेरे अंदर गरीब ज़हरा दी कबर। मैं सदके हूँ इयो जुलजना, एक बजे फिर बरामदगी हो सी, उसले जुलजना निकल, उसले तन मेरा जुमला याद आ सी, यो जुलजना है जे धी ते पियो नु मिलाया, शब्बीर नु तनहा छोड़ के घोड़ा हिनका मारदा है, अगे अगे धी राह बढ़ांदा ही, फौजन नु हटांदा ही, पीछे पीछे हुसैन 4 साल दी मासूमा बाबे दे घोड़े दे पीछे पीछे भजदी आई है, इदू दी आई है, बाबा मैं सकीना, बाबा मैं औखी आई, बाबा मैं तमाचे जल गया।
ਬਾਬਾ ਮੈਂ ਜਿਲਕਾਂ ਜਲ ਕੇ ਆਈ ਮਜ਼ਲੂਮ ਹੈ ਕਰਬਲਾ ਫਰਮੈਂਦੇ ਜੀ ਆਇਆਂ ਨੂੰ ਕਿਉਂ ਆਈ ਹੈ ਬਾਬਾ ਮੈਂ ਮਿਲਣ ਆਈ ਆ ਮੇਰੀ ਧੀ ਮੈਂ ਗੱਲ ਸੀਨੇ ਤੇ ਸਮਦੀ ਹੈ ਪਿਓ ਦੇ ਸੀਨੇ ਦੀ ਹਿਲਕ ਪੰਜ ਮਿੰਟ ਟੋਕਾ ਲਿਆ ਧੀ ਕੋਸ਼ਿਸ਼ ਕਰਦੀ ਰਹੀ ਹੈ ਪਿਓ ਦੇ ਸੀਨੇ ਨਾਲ ਨਹੀਂ ਲਾ ਤੁਸਾਂ ਵੀ ਧੀਆਂ ਦੇ ਪਿਓ ਬੈਠੇ ਹੋ ਸਿਰੋ ਸਵਾਲ ਪੰਜ ਮਿੰਟ ਹੋਏ ਨੇ ਕਿਉਂ ਨਹੀਂ ਪਿਓ ਦੇ ਸੀਨੇ ਨਾਲ ਲੱਗੀ ਜ਼ਿਕਰ ਦੀ ਕਸਮ ਹੈ ਤੀਰ ਲੰਬੇ ਆਏ ਧੀ ਦੇ ਬਾਜ਼ੂ ਛੋਟੇ ਆਣ ਸੈਯਦਾ ਦਾ ਇੱਕ ਮਿੰਟ ਖਲੋ ਮੈਂ ਤੇਰੀ ਜਾ ਖਾਲੀ ਕਰਾਂ ਧੀ ਵੇਦੀ ਰਹੀ ਹੈ ਸੈਯਦ ਤੀਰ ਛਿੱਕਣੇ ਸ਼ੁਰੂ ਕੀਤੇ ਪਹਿਲਾ ਛਿੱਕਿਆ ਦੂਜਾ ਛਿੱਕਿਆ ਤੀਜਾ ਛਿੱਕਿਆ ਧੀ ਅੱਖਾਂ ਗਿਆ ਤੇਰਾ ਕਿਆ ਦੀਏ ਬਾਬਾ ਤੇਰਾ ਗੋਸ਼ਤ ਪਿਆ ਮੁੱਕਦਾ ਹੈ ਮੈਂ ਕੰਡਾ ਲੈ ਪਾਸੋਂ ਆਵੇ ਨਹੀਂ ਆ ਸਾਹਿਬਾਨ ਮਕਤਾ ਲਿਖੇ ਨੇ ਧੀ ਕੰਡ ਵਾਲੇ ਪਾਸੋਂ ਆਈ ਹੈ ਇੱਥੋਂ ਆ ਕੇ ਦੋਵੇਂ ਹੱਥ ਪਿਓ ਦੀ ਦਾੜੀ ਥੱਲੇ ਪਾਏ ਇਹ ਰੁਖਸਾਰੇ ਪਿਓ ਦੇ ਰੁਖਸਾਰਾ ਨਾਲ ਲਾਏ ਦਾੜੀ ਚੋਂ ਖੂਨ ਪਿਆ ਕਿਰਦਾ ਇੱਥੇ ਧੀ ਪਿਓ ਦੇ ਹੱਥ ਰੱਖ ਕੇ ਦੀ ਬਾਬਾ ਤਿਨ ਕਿਉਂ ਮਾਰਦੇ ਮੈਂ ਬੇਟਾ ਮੇਰਾ ਜੁਰਮੇ ਮੈਂ ਅਲੀ ਉਹ ਬਤੂਲ ਪੁੱਤਰਾ ਪਿਓ ਦੀ ਜ਼ਖਮੀ ਦਾੜੀ ਚੁੰਮਕਿਆ ਦੇ ਬਾਬਾ ਤੇਰੇ ਮਾਰਨ ਵਾਲੇ ਕੌਣ ਹੈ ਸੈਯਦਾ ਦੇ ਮੁਸਲਮਾਨ ਨਿੱਕੀ ਦੀ ਆਈ ਰੋਕ ਦੀ ਉੱਥੇ ਟੁਰ ਚੱਲੀਏ ਜਿੱਥੇ ਮੁਸਲਮਾਨ ਨਾ ਹੋਵੇ ਸੈਯਦਾ ਦੇ ਨਹੀਂ ਮੇਰਾ ਪੁੱਤਰ ਅੱਲਾ ਦੇ ਹਵਾਲੇ ਮੇਰੀ ਕਜ਼ਾ ਦਾ ਵੇਲਾ ਆ ਗਿਆ ਇਹ ਗੱਲਾਂ ਪੇ ਕਰਦੇ ਹਨ ਕੁੱਤੇ ਦਾ ਬੱਚਾ ਅੰਗਲ ਤੇ ਖੰਜਰ ਬਾਬਾ ਦਾ ਕੋਲਾ ਖਲੋਤਾ ਹੈ ਕਿਤਾਬ ਵਾਲਾ ਲਿਖਦਾ ਹੈ ਖੰਜਰ ਸ਼ਿਮਰ ਦੀ ਅੰਗਲ ਤੇ ਨਾਈ ਜ਼ੈਨਬ ਦੇ ਦਿਲ ਤੇ ਪਿਆ ਚੱਲਦਾ ਆਈ ਕੋਲ ਖਲੋ ਕਹਿੰਦਾ ਕਿਉਂ ਬੁਲਾਇਆ ਸੈਯਦਾ ਦੇ ਬਗੈਰ ਤਾਂ ਪਿਓ ਮਰੀ ਦਿਓਣ ਦੀਆਂ ਬੁਲਾਈਆਂ ਨਹੀਂ ਵਹਿੰਦੀਆਂ ਆਪੇ ਆਉਂਦੀਆਂ ਨੇ ਆਦਾ ਟੋਰ ਨਹੀਂ ਆਜਾ ਸਾਹਮਣੇ ਮਰ ਨਹੀਂ ਸੈਯਦਾ ਦੇ ਕੰਡ ਕਰ ਮੇਰੀ ਛੋਟੀ ਬਤੋਲੀ ਹੈ ਉਸਤਾਦ ਸਾਹਿਬ ਕਿਬਲਾ ਜੁਮਲਾ ਪੜਦੇ ਐਂ ਧੀ ਪਿਓ ਦਾ ਮੱਥਾ ਚੁੰਕੇ ਪਿਆ ਦੇ ਨੇ ਮੈਂ ਉਨਵੀ ਪੁੱਤਰ ਮਰਾਈ ਬੈਠਾ ਇਹ ਬਨ ਬਰਬਾਦ ਵਿਚਾਲੇ ਉਹ ਆ ਗਿਆ ਹੈ ਹੋ ਜਾਂਦੇ ਰੋਬ ਕਿਨੋ ਵੋ ਫਿਜ਼ਾ ਮੇਰੀ ਧੀ ਨੂੰ ਚਾਲ ਹੈ ਅਸਗਰ ਪੁੱਤਰ ਆਈ ਇਹਦੀ ਲਾਸ਼ ਮੈਂ ਕਿ ਦਫਨੇ ਸਾ ਚਾਲ ਹੈ ਮੇਰੀ ਧੀ ਨੂੰ ਖੈਮੇ ਲੈ ਵੰਜ ਆਖਰੀ ਮਿੰਟ ਦਾ ਮਜਲਸ ਰਹਿ ਗਈ ਬਾਕੀ ਪਿਓ ਦੀ ਝੋਲੀ ਚੁਆ ਕੇ ਮੌਸਮੇ ਸਾਦਾਤ ਮਾਸੂਮੇ ਕਰਬਲਾ ਨੂੰ ਚਾਲ ਹੈ ਇਮਾਮ ਦਾ ਘਰ ਨਿਸਬਤ ਦਿੱਤੀ ਜਾ ਸਕਦੀ ਹੈ ਇੱਥੇ ਸ਼ਬੀਰ ਆਈ ਪਿਓ ਦੀ ਝੋਲੀ ਚੋਂ ਫਿਜ਼ਾ ਕੇ ਧੀ ਨੂੰ ਚਾ ਕੇ ਇੰਜ ਟੁਰੀਏ ਇਸ ਪਾਸੇ ਖੈਮੇ ਆ ਇੱਥੇ ਪਹੁੰਚੀਏ ਧੀ ਤੜਪ ਗਿਆ ਦੀ ਦਾਦੀ ਤੂੰ ਲੈ ਵੈਸੇ ਮੈਂ ਖੇਮੇ ਤੁਰ ਵੈਸ ਦਾਦੀ ਮੈਨ ਤੇਰਾ ਉਹ ਲੈ ਮੈਨ ਬਾਬਾ ਨਹੀਂ ਪਿਆ ਦਿਸ ਲੈ ਜਾ ਮੈਨ ਖੇਮੇ ਇੰਜ ਨਾ ਜਾ ਮੈਨ ਮੁੰਡੇ ਨਾਲ ਲਾ ਕਿਉਂ ਫਰਮਾਇਆ ਦਾਦੀ ਤੂੰ ਖੇਮੇ ਵੱਲ ਟੁਰ ਸੇ ਤੇਰਾ ਮੂੰਹ ਖੇਮੇ ਵੱਲ ਸੀ ਮੈਂ ਮੁੰਡੇ ਲੱਗ ਕੇ ਪਿਓ ਦਾ ਸਜਦਾ ਵੇਦੀ ਵੈਸਾ ਪੀਰ ਅਕਮਲ ਸ਼ਾਹ ਜੀ ਮੈਂ ਮਿੰਬਰ ਦੀ ਕਸਮ ਹੈ ਪੰਜਵੇਂ ਕਦਮ ਤੇ ਧੀ ਗਈ ਹੈ ਸੱਜਾ ਦੇ ਸੱਜਾ ਉਹਦੇ ਬਾਬੇ ਖਾ ਕੇ ਕਰਬਲਾ ਉਹਦੇ ਸਜਦੇ ਵਾ ਸਰ ਰੱਖਿਆ ਹੈ ਅੱਲਾ ਦਾ ਅਰਸ਼ ਉਸ ਵੇਲੇ ਹਲਿਆ ਜਦਨ ਧੀ ਪਈ ਵੇਦੀ ਆਈ ਕੁੱਤੇ ਦੇ ਪੁੱਤਰ ਨੇ ਖੱਬਾ ਹੱਥ ਹੁਸੈਨ ਦੇ ਹਵਾਲੇ ਪਾਇਆ ਸੱਜੇ ਹੱਥ ਨਾਲ ਪਹਿਲੀ ਜ਼ਰਬ ਮਾਰੀ ਹੈ ਧੀ ਤੜਪ ਕੇ ਆਦੀ ਹੈ ਦਾਦੀ ਲਹਾ ਮੇਰਾ ਕੱਲਾ ਪਿਆ ਮਰੀ ਨਹੀਂ ਕੋਸ਼ਿਸ਼ ਤਾਂ ਬੜੀ ਕੀਤੀ ਹੈ ਫਿਜ਼ਾ ਅੱਲਾ ਜਾਣੇ ਸਕੀਨਾ ਕਿਵੇਂ ਹੱਥ ਸੁਣਵਾ ਲੈ ਭੱਜਦੀ ਆਈ ਹੈ ਢਾਂਦੀ ਆਈ ਹੈ ਉੱਠੀਦੀ ਆਈ ਹੈ ਉੱਥੇ ਆਈ ਹੈ ਜਿੱਥੇ ਪਿਓ ਪਿਆ ਮਰੀ ਨਹੀਂ ਨਿੱਕੇ ਸਾਰੇ ਇੱਕ ਹੱਥ ਜ਼ੈਨਬ ਦੀ ਚਾਦਰ ਇੱਕ ਪਾਸੇ ਪਿਆ
हाँ।